ਜੈਂਦੀ ਹਰ ਸੋਚਣ ਵਾਲੇ ਦੀ ਨਜ਼ਰ ਸ਼ੇਰ ਕਿ ਜੈਂਦੀ ਕੈਦ ਚ ਹਾਂ ਉਹਦੇ ਰਾਜ ਦੇ ਵਿੱਚ ਹੱਥ ਕੜੀਆਂ ਪੱਟਣ ਵੀ ਜੁਰਮੇ ਸਣੇ ਬੇੜੀਆਂ ਟੁਰਨ ਦਾ ਹੁਕਮ ਦਹੀਂਦਾ ਹੈ ਪਿੱਛਾ ਵਾਪਸ ਹਟਣ ਵੀ ਜੁਰਮੇ ਔਰ ਬੱਧੀ ਹੋਈ ਇਹ ਸੋਚ ਗੁਲਾਮੀ ਵਿੱਚ ਸੱਚੀ ਗੱਲ ਤੇ ਡਟਣ ਵੀ ਜੁਰਮੇ ਉਸ ਦੇ ਸੱਚ ਕਸਮ ਜੀਂਦੇ ਆ ਜਿੱਥੇ ਅਥਰੂ ਸੱਟਣ ਵੀ ਜੁਰਮੇ ਔਰ ਤੁਹਾਡਾ ਕਦਮ ਮੁਬਾਰਕ ਸਤ ਬਿਸਮਿਲ੍ਲਾ ਸਾਡੇ ਸੋਝ ਵਾਇਰਾਨ ਸ਼ਹਿਰ ਵਿੱਚ ਹੁਣ ਇੱਥੇ ਹੀ ਬਣਦਾ ਹੀ ਨਾ ਤੁਹਾਡਾ ਕਦਮ ਮੁਬਾਰਕ ਸਤ ਬਿਸਮਿਲ੍ਲਾ ਸਾਡੇ ਸੋਝ ਵਾਇਰਾਨ ਸ਼ਹਿਰ ਵਿੱਚ ਤੁਹਾਡੇ ਡਿੱਠਿਆਂ ਕਾਸਿਮ ਪੱਕ ਹੋਇਆ ਹੈ ਅੱਲਾ ਵਾਕਿਆ ਹੀ ਵਸਦਾ ਹੈ ਹਰ ਵਿੱਚ ਮੈਨੂੰ ਝੱਲਣ ਦੇ ਪੱਖੀਆਂ ਤੂੰ ਲੂਟ ਲੈ ਅੱਖੀਆਂ ਹੋਸੋ ਥੱਕ ਗਏ ਢੇਰ ਸਫ਼ਰ ਵਿੱਚ ਤੁਹਾਡੇ ਵਰਗੇ ਕਦਮ ਮਹਿਮਾਨ ਆਉਂਦੇ ਨੇ ਸਭ ਜੜ ਗਿਆਂ ਦੇ ਇੱਕ ਮਿੰਟ ਤੂੰ ਤਾਂ ਲਾ ਪਿਆ ਮੈਂ ਆਪ ਤਾਂ ਬਣਾਈ ਕਲਾਂ ਸਹੀ ਦੌੜੇ ਤੇ ਤਵੱਜੋ ਕਰੇ ਸੋ ਤੁਸੀਂ ਹੁਣ ਮੈਦਰ ਵੇਖਣਾ ਤਾਂ ਕੋਈ ਨੀ ਲੇਕਿਨ ਕਾਨ ਮੈਦਰ ਰੱਖਿਆ ਜਿਹੜਾ ਮੈਦਰ ਵੀ ਵੇਖਦਾ ਪਿਆ ਉਹ ਵੀ ਐਂ ਕਰਕੇ ਆ ਜੇ ਅਸਲ ਮੈਂ ਵੇਖਣਾ ਅਸਲ ਮੈਦਰ ਵੇਖਦਾ ਨਹੀਂ ਤਾਂ ਮੁੜ ਮੈਦਰ ਨਹੀਂ ਵੇਖਦਾ ਅਦੇਲ ਤੋ ਤੇਰੀ ਹੁਣ ਡਿਊਟੀ ਹੈ ਤੋ ਇਹ ਵੇਖਣਾ ਵੀ ਮੈਦਰ ਕੌਣ ਵੇਖਦਾ ਅੱਛਾ ਕਦੀ ਪਿਛਲੀ ਰਾਤ ਨੂੰ ਕਲਿਆਂ ਬਾਇ ਕੇ ਤੇਰੇ ਬਾਰੇ ਜਦਣ ਸੁਚੇਨਾ ਕਦੀ ਪਿਛ
ਪਿਛਲੀ ਰਾਤ ਨੂੰ ਕੱਲਿਆਂ ਬਾਇ ਕੇ ਤੇਰੇ ਬਾਰੇ ਜਤਨ ਸੁਚੇਨਾ ਤੇਰੀ ਟੋਰ ਤੂੰ ਨਜ਼ਮ ਦਾ ਮੁੱਢ ਬਣ ਕੇ ਤੇਰੀ ਜ਼ੁਲਫ ਤੇ ਆਣ ਮੁਕੈਨਾ ਹਰ ਮਿਸਰਾ ਗਜ਼ਲ ਦਾ ਲਿਖਣ ਤੂੰ ਪਹਿਲੇ ਤੇਰੀ ਅੱਖ ਨੂੰ ਯਾਦ ਕਰੇ ਨਾ ਉਹ ਤੂੰ ਵਾਕਿਆ ਕਸਮ ਬਹੁਤ ਸੋਹਣਾ ਹੈ ਭਲਾ ਮੈਂ ਕੋਈ ਕੂੜ ਬਣ ਜੀ ਮੈਂ ਨੌਕਰੀ ਸਹੀ ਅਜਬ ਗੁਲ ਦਾ ਤਾਂ ਅਜੇ ਜ਼ਿਕਰ ਹੀ ਨਹੀਂ ਆਇਆ ਅਜਬ ਗੁਲ ਦੀ ਅਜੇ ਵਾਰੀ ਨਹੀਂ ਆਈ ਇਮਤਿਆਜ਼ ਮਲਿਕ ਇਮਤਿਆਜ਼ ਸਗਲਾ ਮਲਿਕ ਇਮਤਿਆਜ਼ ਸਗਲਾ ਦੀ ਫਰਮਾਇਸ਼ ਤੇ ਸਹੀ ਇੱਕ ਦੋੜਾ ਹੁਣ ਤਾਂ ਇਸ ਟਾਈਮ ਦੋੜਾ ਇਹਨ ਸੁਣਾਵਣੇ ਨਾ ਜਿਵੇਂ ਨਿਊ ਖਾਨ ਵਿੱਚ ਜੰਤਰੀਆਂ ਵਿੱਚ ਹੋਣੇ ਬਹਰਾਲ ਹੁਣ ਇਹ ਜਿਹੜਾ ਮੇਰਾ ਸੈਕੰਡ ਆਪਸ਼ਨ ਹੈ ਨਾ ਇਹ ਦੂਆ ਮਰਹਲਾ ਇਹ ਇੰਟਰਟੇਨਮੈਂਟ ਦਾ ਹੈ ਨਾ ਆ ਨਾਲ ਦੌੜਾ ਤਾਂ ਜਿਹੜਾ ਹੋ ਗਿਆ ਸੋ ਹੋ ਗਿਆ ਮਲਿਕ ਇਮਤਿਆਜ਼ ਅਸ਼ਮਤ ਸਗਲਾ ਉਹਨਾਂ ਦੀ ਫਰਮਾਇਸ਼ ਤੇ